Saraswatayah Shantir Vishve Devah Shantir Brahma Shantihi Sarvagvan Shantihi Shantireva Shantihi Sama Shantirevi Om. Is Bhor ka sambandh बाह्य सूर्य की किरणों से नहीं है, आज की इस भोर का संबंध है एक भक्त के अंतःकरण में उदित होने वाले ज्ञान सूर्य की किरणों से। प्रार्थना एक भाव हो एक प्रार्थना एक भाव हो सर्वलोक कल्याण कल्याण। औखा है मार्ग इस कोई शक नहीं है, लेकिन जे सतगुरु साडे नाल है तो फिर डरन की कोई लोड़ नहीं है। वो अंग संग हैं साढ़े, सानू चला रहे ने, असी खुद ब खुद नहीं चल सकते, उसकी कृपा दे नाल चला जा रहा है। याद दी जागीर असी बैठे हाँ संभाल कदे पूछ ले तू आशु साढ़े हिजरां दा हाल सोचिया नहीं सी कदे सोचिया नहीं सी सोचिया नहीं सी हंडोनी बड़ी औखी प्रीत तेरे नाल पाई ते निभोनी बड़ी औखी कंधे मंजलां दे जान साडे पैर चीर दे देने पैंदे मुल महंगे नैनो डिगे नीर दे मैं अपनी ही सूली ते चढ़ौनी बड़ी औखी प्रीत तेरे नाल पाई ते निभौनी बड़ी औखी प्रीत तेरे नाल पाई ते निभौनी बड़ी औखी। गुरु महाराज जी ने अपने वचना दे नाल सानू साडे इस महापुरशां दी बाणी दा रहस दस्या। गुरु महाराज जी ने केवल सानू इस ब्रह्म ज्ञान बारे इस चार पदार्थ बारे दस्या ही नहीं सानू प्रदान किया है। गुरु महाराज जी ने इस सारे समाज नू उसे एकता दे सूत्र दे विच फिर तो पिरोया है जिसकी गवाही आप नू ए पंडाल देगा जिस दे अंदर हर जाति हर भाषा हर मजहब के लोग दिखाई देते हैं क्योंकि गुरु महाराज जी ने घर घर के अंदर अपने लखा करोड़ा श्रद्धालुओं के अंदर इसे ज्ञान की अलख नू जगाया है। We'll be right back.
की अवस्था में है, उसी तप के ताप में नया युग आकार लेकर भविष्य में जन्म लेगा ही लेगा, इसलिए आप निश्चिंत हो जाए। किसी कलयुग का अंधकार, किसी अज्ञानता का कोरा अब इस सूर्य को उदित होने से तो नहीं रोक सकता, क्योंकि ये पारलौकिक घोषणा है, ब्रह्म वाक्य है। चाहे कितनी भी आंधियां आए, चाहे कितने भी तूफान आए, लेकिन अपना हौसला नहीं खोना, चलते रहना है, चलते रहना है, घबराना नहीं है। आप चलते रहेंगे तो एक दिन ये तूफान छट जाएंगे और तुम्हें तुम्हारी मंजिल नजदीक दिखाई देगी। ये महाराज श्री के वचन है सज्जनों। इसलिए हमें वो क्षण, वो पल और वो शब्द हमेशा याद रखने चाहिए। तूफानी मौसम में जो तूफानी चाल दिखाएगा, तूफानी मौसम में जो तूफानी चाल दिखाएगा, युग उसके गुण गाएगा, युग उसके ही गुण गाएगा, युग उसके गुण गाएगा, युग उसके ही गुण गाएगा। इस कार्यक्रम का बहुत महत्व है और आज सौभाग्य प्राप्त हुआ यहाँ आकर के सुनने का, देखने का। मैं पहली बार आया, सुना था, लेकिन देखने का पहली बार अवसर मिला। मैं अपने आप को सौभाग्यशाली महसूस करता हूँ। नवल भोर कार्यक्रम तो अपने आप में अद्भुत कार्यक्रम था। मुझे लगता है जितना समय लोग अपने कीमती समय में से निकाल कर इसके लिए बीच में सुनेंगे, उतना ज़्यादा ज्ञान भी बढ़ेगा, तनाव भी कम होगा, प्रभु के साथ जुड़ने का अवसर भी मिला। बहुत अच्छा लगा, मन को शांति मिलती है, सुकून मिलता है, और सभी लोग आते हैं, सभी धर्मों के लोग आते हैं, और बहुत बढ़िया प्रचार, बहुत बढ़िया यहाँ का प्रबंध सुपर्ब है, एक्सीलेंट है। बहुत बढ़िया लगा, भजन बहुत सुंदर और विज्ञान बहुत ही अच्छा हुआ, और मैं धन्यवाद करती हूँ दिव्या ज्योति संस्था को जिन्होंने ये मौका दिया। मुझे यहाँ पे पहले भी आने का मौका मिला है और गुरु जी के दर्शन करने का भी मौका मिला है, और हर बार जब यहाँ पे कार्यक्रम होता है तो कोशिश करते हैं कि यहाँ पे आके नतमस्तक हुआ जाए, और आज भी उसी श्रद्धा भाव से आए। बहुत अच्छा लग गया जी, इंसानियत की गल की जा रही है, परमात्मा की गल की जा रही है। मैं समझदा जिहड़े लोग परमात्मा ते इंसानियत नूं प्यार करते हैं वो हमेशा सुखी रहते हैं। वैसे असीं हर साल ही इत्थे आउंदे आ, पर अज कुछ होर भी ज़्यादा अच्छा लग्या देख के, संगत भी पहला नालों बहुत ज़्यादा है, तो मैं ये कह सकता कि पूरी मन शांति जी है वो मिल प्राप्त हुई। जो अज का सिस्टम बिगड़ चुका,
ਇਹੋ ਜਿਹੀ ਸ਼ਾਂਤੀ ਸੇ ਦੇ ਸਕਦੇ ਹਾਂ? ਮੈਂ ਸਮਝਦਾ ਕਿ ਪਰਮਾਤਮਾ ਨਾਲ ਜੋੜਨ ਵਾਸਤੇ ਦਿਵਿਆ ਜੋਤੀ ਜਾਗਰਣ ਮੰਚ ਇੱਕ ਬਹੁਤ ਵੱਡਾ ਮੰਚ ਹੈ। ਸਾਨੂੰ ਸਾਰਿਆਂ ਨੂੰ ਇਹਨਾਂ ਨੂੰ ਅਨੁਸਰਨ ਕਰਨਾ ਚਾਹੀਦਾ। ਬਹੁਤ ਚੰਗਾ ਲੱਗਾ ਇੱਥੇ ਆ ਕੇ, ਜਾਂ ਅੱਗੇ ਬਹੁਤ ਹੀ ਅੱਛਾ ਲੱਗਾ। ਜੋ ਰੂਹ ਕੋ ਇੱਕ ਸਕੂਨ ਦੇਣੇ ਵਾਲੀ, ਆਤਮਾ ਕੋ ਸਕੂਨ ਦੇਣੇ ਵਾਲੇ ਜੋ ਭਜਨ ਗਾਏ ਜਾਂਦੇ, ਉਸਸੇ ਬਹੁਤ ਸਕੂਨ ਮਿਲਦਾ ਹੈ। ਕਿ ਮੇਰੀ ਜ਼ਿੰਦਗੀ ਦਾ ਸਭ ਤੋਂ ਇੰਪੋਰਟੈਂਟ ਇਹ ਹੈ, ਸਭ ਸ਼੍ਰੀ ਮਹਾਰਾਜ ਆਸ਼ੂਤੋਸ਼ ਜੀ ਦੇ ਜਿਹੜੀਆਂ ਪ੍ਰੀਚੀਸ ਹੈ ਉਹਨਾਂ ਬਾਰੇ ਜਾਣਨ ਦਾ ਵੀ ਮੌਕਾ ਮਿਲਿਆ। ਔਰ ਸਭ ਤੋਂ ਵੱਡੀ ਗੱਲ ਜਿਹੜਾ ਅਧਿਆਤਮਿਕ ਗਿਆਨ ਹੈ ਜਿਹੜਾ ਇੱਥੋਂ ਮਿਲਦਾ ਵਾ, ਮੇਰਾ ਖਿਆਲ ਹੈ ਉਹ ਕਿਸੇ ਹੋਰ ਜਗ੍ਹਾ ਤੋਂ ਡਿਲੀਵਰ ਨਹੀਂ ਹੋ ਸਕਦਾ। ਔਰ ਕੋਸ਼ਿਸ਼ ਕਰਾਂਗਾ ਕਿ ਮਹਾਰਾਜ ਦੀਆਂ ਜਿਹੜੀਆਂ ਪ੍ਰੀਚੀਸ ਹੈ ਮੈਂ ਆਪਣੀ ਜ਼ਿੰਦਗੀ 'ਚ ਲੈ ਕੇ, ਜੋ ਮੇਰੀ ਪਰਮਾਤਮਾ ਨੇ ਡਿਊਟੀ ਲਗਾਈ ਹੈ ਮੈਂ ਉਹਨੂੰ ਕਰਦਾ ਰਹਾਂ। ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਇੱਕ ਐਸਾ ਸੰਸਥਾਨ ਹੈ ਜੋ ਨਾ ਸਿਰਫ ਹਮੇ ਅਧਿਆਤਮਿਕ ਸੇ ਜੋੜਤਾ ਹੈ, ਸਮਾਜਿਕ ਬੁਰਾਈਆਂ ਕੋ ਦੂਰ ਕਰਤੇ ਹੋਏ ਸਮਾਜਿਕ ਚੇਤਨਾ ਲਾਨਾ ਔਰ ਅਧਿਆਤਮਿਕ ਕੇ ਸਾਥ ਜੋੜਤੇ ਹੋਏ ਹਮੇ ਪ੍ਰਭੂ ਕੇ ਦਰਸ਼ਨ ਕਰਾਨੇ ਕਾ ਇੱਕ ਐਸਾ ਸੌਭਾਗਿਆ ਪ੍ਰਾਪਤ ਹੋਤਾ ਹੈ। ਇਹ ਸੰਸਥਾਨ ਰਾਸ਼ਟਰ ਭਗਤੀ ਕੇ ਲੀਏ, ਸਮਾਜ ਕੇ ਉਥਾਨ ਕੇ ਲੀਏ, ਸਮਾਜ ਕੀ ਬੁਰਾਈਆਂ ਦੂਰ ਕਰਨੇ ਕੇ ਲੀਏ, ਗਊ ਮਾਤਾ ਕੀ ਸੇਵਾ ਔਰ ਮਹੱਤਾ, ਇਹ ਸਾਰੇ ਇਸ਼ੂਜ਼ ਜੋ ਹੈ ਜੋ ਸਮਾਜ ਔਰ ਦੇਸ਼ ਕੋ ਸਹੀ ਦਿਸ਼ਾ ਮੇ ਲੈ ਜਾ ਸਕਤੇ ਹੈ, ਉਸਮੇ ਬਹੁਤ ਭਾਰੀ ਯੋਗਦਾਨ ਦਿਵਯ ਜੋਤੀ ਜਾਗ੍ਰਤੀ ਸੰਸਥਾਨ ਕਾ ਹੈ। ਬਹੁਤ ਅੱਛਾ ਲਗਾ ਜੀ, ਜਬ ਯਹਾਂ ਆਤੇ ਹੈ ਨੂਰਮਹਿਲ ਮੇ ਤੋ ਆਨੰਦ ਔਰ ਸ਼ਾਂਤੀ ਮਿਲਤੀ ਹੈ, ਕਿਉਂਕਿ ਯਹਾਂ ਪਰਮਾਤਮਾ ਕਾ ਨਾਮ ਜਪਾ ਜਾਤਾ ਹੈ ਔਰ ਲੋਕੋਂ ਕੋ ਪ੍ਰੇਰਨਾ ਦੀ ਜਾਤੀ ਹੈ। ਇੱਥੇ ਆ ਕੇ ਇੱਕ ਅਲੱਗ ਤਰ੍ਹਾਂ ਦਾ ਰੂਹਾਨੀ ਵਾਤਾਵਰਨ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ, ਜਿਹੜਾ ਕਿ ਜਿਸ ਖੇਤਰ ਦੇ ਨਾਲ ਅਸੀਂ ਲੋਕ ਸੰਬੰਧਿਤ ਹਾਂ, ਜੀਵਨ ਦੇ ਅੰਦਰ ਲਗਾਤਾਰ ਸ਼ੁੱਧਤਾ ਆਉਂਦੀ ਰਹੇ ਔਰ ਜਿਹੜੀਆਂ ਕਮੀਆਂ ਆਈਆਂ ਉਹ ਦੂਰ ਹੋਣ। ਬਹੁਤ ਅੱਛਾ ਲੱਗਿਆ ਕਿਉਂਕਿ ਦਿਵਿਆ ਜੋਤੀ ਬਹੁਤ ਅੱਛਾ ਮਿਸ਼ਨ ਕਰ ਰਹੀ ਹੈ ਅਤੇ ਸੰਗਤ ਦਾ ਮਹਾਨ ਯੱਗ ਕਰਨਾ, ਇਹ ਅੱਜ ਯੱਗ ਹੋ ਰਿਹਾ। ਅਗਰ ਐਸੇ ਕਾਰਜਕ੍ਰਮ ਹੋਣਗੇ, ਧਰਮ ਕੀ ਤਰਫ ਲੋਕੋਂ ਕੋ ਜੋੜਾ ਜਾਏਗਾ, ਤੋ ਮੈਂ ਸਮਝਤਾ ਹੂੰ ਕਿ ਇਹ ਇੱਕ ਐਸੀ ਬੋਰ ਹੈ ਜੋ ਦੇਸ਼ ਕੋ ਫਿਰ ਸੇ ਇੱਕ ਸੋਨੇ ਕੀ ਚਿੜੀਆ ਬਣਾਏਗੀ। ਇੱਥੇ ਆ ਕੇ ਬਹੁਤ ਆਨੰਦ ਮਿਲਿਆ। ਜੋ ਅੱਜ ਪ੍ਰਵਚਨਾਂ ਦੇ ਵਿੱਚ ਅਸੀਂ ਸੁਣਿਆ, ਮੈਂ ਕਹਿੰਦਾ, ਮੈਂ ਸੋਚਦਾ ਹਾਂ ਕਿ ਇਸ ਤੋਂ ਬੈਟਰ ਸੋਚ ਅੱਜ ਦੇ ਸਮਾਜ ਵਾਸਤੇ ਹੋਰ ਨਹੀਂ ਹੋ ਸਕਦੀ। ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੇ ਜਿੰਨੇ ਵੀ ਸਮਾਗਮ ਕਿਸੇ ਵੀ ਖੇਤਰ 'ਚ ਹੁੰਦੇ ਆ, ਜਦੋਂ ਵੀ ਉੱਥੇ ਜਾਣ ਦਾ ਮੌਕਾ ਮਿਲਦਾ ਤਾਂ ਹਮੇਸ਼ਾ ਇੱਕ ਜੀਵਨ 'ਚ ਨਵੀਂ ਦਿਸ਼ਾ ਮਿਲਦੀ ਆ ਔਰ ਅੱਜ ਦੇ ਸਮਾਗਮ 'ਚ ਆ ਕੇ ਇੱਕ ਨਵੀਂ ਐਨਰਜੀ ਲੈ ਕੇ ਇੱਥੋਂ ਜਾ ਰਿਹਾ। ਪਹਿਲੀ ਵਾਰ ਆਇਆ, ਮਨ ਨੂੰ ਬੜੀ ਸ਼ਾਂਤੀ ਮਿਲੀ। ਅੱਜ ਮਹਿਸੂਸ ਹੋਇਆ ਵੀ ਵਾਕਈ ਇੱਥੇ ਇਸ ਜਗ੍ਹਾ ਦੇ ਉੱਤੇ ਸਵਾਮੀ ਜੀ ਨੇ ਕੁਛ ਨਾ ਕੁਛ ਆਪਣਾ ਇਹੋ ਜਿਹਾ ਕੀਤਾ ਜਿਹੜੇ ਨਾਲ ਇੱਥੇ ਜਿਹੜੀ ਵੀ ਸੰਗਤ ਆਉਂਦੀ ਹੈ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ। ਸਭ ਲੋਕ ਇਸਕੀ ਪ੍ਰਸ਼ੰਸਾ ਕਰ ਰਹੇ ਹੈ, ਇਸਕਾ ਜੋ ਪ੍ਰਕਲਪ ਹੈ ਉਨਕੇ ਸਾਥ ਹਮ ਸਭ ਕੋ ਜੁੜਨਾ ਚਾਹੀਏ। ਇਸ ਸੰਸਥਾ ਕੇ ਸਾਥ ਮੇਰਾ ਖਿਆਲ 2 ਸਾਲ ਹੋ ਗਏ ਜੁੜੇ ਕੋ, ਮੇਰੇ ਕੋ 2 ਸਾਲ ਸੇ ਬਹੁਤ ਅੱਛਾ ਲੱਗ ਰਿਹਾ ਹੈ। ਜਬ ਵੀ ਮੈਂ ਕਿਸੀ ਫੰਕਸ਼ਨ ਮੇ ਜਾਂ ਕਹੀਂ ਆਤਾ ਹੂੰ ਨਾ, ਤੋ ਮੈਂ ਅਲੱਗ ਮਹਿਸੂਸ ਕਰਤਾ ਹੂੰ। ਇਸ ਤਰ੍ਹਾਂ ਕੇ ਮੰਚ ਔਰ ਇਸ ਤਰ੍ਹਾਂ ਕੇ ਪ੍ਰੋਗਰਾਮ ਉਮੂਮਨ ਦੇਖਣੇ ਕੋ ਨਹੀਂ ਮਿਲਤੇ ਔਰ ਬੜਾ ਧੰਨਵਾਦ ਕਰਦਾ ਹਾਂ ਸਵਾਮੀ ਜੀ ਕਾ ਔਰ ਇਸ ਸੰਸਥਾ ਕਾ ਜੋ ਇਸ ਤਰ੍ਹਾਂ ਕੇ ਸਮਾਗਮ ਕਾ ਇੰਤਜ਼ਾਮ ਕਿਆ ਇਨ ਲੋਕਾਂ ਨੇ। ਮੈਂ ਸਮਝਦਾ ਕਿ ਜੇ ਸਰਕਾਰ ਵੀ ਇਹਨਾਂ ਤੋਂ ਕੁਛ ਸਿੱਖੇ ਤਾਂ ਉਹਨਾਂ ਦੇ ਪ੍ਰੋਗਰਾਮ ਵੀ ਬਹੁਤ ਵਧੀਆ ਹੋ ਸਕਦੇ ਨੇ। ਅਰੇਂਜਮੈਂਟ ਇਜ਼ ਐਬਸੋਲਿਊਟਲੀ ਪਰਫੈਕਟ। ਐਸੇ ਪ੍ਰੋਗਰਾਮ ਜੋ ਹੈ ਬੜੀ ਕਿਸਮਤ ਵਾਲੋਂ ਕੋ ਸੁਣਨੇ ਕੋ ਦੇਖਣੇ ਕੋ ਮਿਲਤੇ ਹੈ, ਹਮ ਬੜੀ ਕਿਸਮਤ ਵਾਲੇ ਹੈ ਔਰ ਇਤਨਾ ਸਿੱਖਣੇ ਕੋ ਮਿਲਤਾ ਹੈ ਯਹਾਂ ਪਰ। ਇੱਦਾਂ ਦਾ ਡਿਸਿਪਲਿਨ ਮੈਂ ਫਸਟ ਟਾਈਮ ਦੇਖ ਰਿਹਾ ਔਰ ਬਹੁਤ ਹੀ ਅੱਛਾ ਲੱਗਿਆ। ਮਿਊਜ਼ਿਕ ਬਹੁਤ ਅੱਛਾ ਲੱਗਿਆ, ਐਕਚੁਲੀ ਮੈਨੂੰ ਇੱਦਾਂ ਲੱਗਿਆ ਮੈਨੂੰ ਬੋਂਬੇ ਫੀਲ ਆਇਆ ਇੱਥੇ ਆ ਕੇ। ਇੱਕ ਬਹੁਤ ਬੜੀ ਪ੍ਰੇਰਨਾ ਕੇ ਰੂਪ ਮੈਂ ਇਸੇ ਦੇਖਤਾ ਹੂੰ। ਐਸੇ ਫੰਕਸ਼ਨ ਹੋਣੇ ਚਾਹੀਏ, ਕਿਉਂ ਇਸ ਵਕਤ ਜੋ ਹਾਲਾਤ ਹੈ, ਸਮਾਜਿਕ ਤਾਨਾ ਬਾਨਾ ਟੁੱਟਾ ਹੋਇਆ ਹੈ। ਮੇਰੇ ਕੋਲ ਸ਼ਬਦ ਨਹੀਂ ਹੈ ਇਸ ਸੰਸਥਾ ਦੀ ਮੈਂ ਕਿੰਨੀ ਤਾਰੀਫ ਕਰਾਂ, ਕਿਉਂਕਿ ਬਹੁਤ ਜ਼ਰੂਰਤ ਆ ਸਾਨੂੰ ਸਮਾਜ ਨੂੰ ਆਪਣੀ ਪੁਰਾਣੀ ਸੱਭਿਅਤਾ ਆਪਣੀ ਸੰਸਕ੍ਰਿਤੀ ਨੂੰ ਜਾਣਨ ਦੀ। ਆਸ਼ੂਤੋਸ਼ ਜੀ ਮਹਾਰਾਜ ਜੀ ਦੇ ਜਿੰਨੇ ਵੀ ਉਹਨਾਂ ਦੇ ਪ੍ਰਵਚਨ ਸੁਣਦੇ ਉਹ ਸਮਾਜ ਨੂੰ ਲਗਾਤਾਰ ਜੋੜਨ ਦਾ ਕੰਮ ਕਰਦੇ ਆ।